हेलो जी, सत श्री अकाल सारे नू। थोड़ा सारे का वेलकम है जी अपने चैनल संदीप गिल दे। काफ़ी दिन हो गए सी जी मेकअप की वीडियो है जी शेयर नहीं की गई सी, वो इस करके क्योंकि बनाई नहीं गई सी वीडियो। तो काफ़ी मैनू कमेंट्स आते हैं भी दी जिहड़ा मेकअप है असी करते हैं भी, कई लोगों बिल्कुल भी मेकअप नहीं करना आता। सो उदे लई मैं ये वीडियो बनाई है जी। बिल्कुल सौखा जिहा मेकअप है, कोई ज़्यादा आपां ही नहीं है झंझट के पावांगे वी आई मेकअप करन दे लई। सब तो पहला मॉइस्चराइजर जरूर लगा लेना, विटामिन ई यानी कि पॉन्ड्स का जिहड़ा है जैल बेस्ड मॉइस्चराइजर है वो मैं लगा लिया। तुसी अपनी स्किन के अकॉर्डिंग मॉइस्चराइजर लगा लेना। सो मॉइस्चराइजर लगाना बहुत जरूरी है, सब तो पहला स्टैप अपना यही होंदा। उस तो बाद ब्लू हैवन का यह प्राइमर है, प्राइमर भी सब तो जरूरी होंदा फेस पर लगाना। सो प्राइमर नूं सैट कर लेना, तो बाकी ज़्यादातर तुसी उस एरिया सैट करना जिथे तुहाडे ऑयली स्किन रहिंदी है, या तुसी अपनी स्किन के अकॉर्डिंग ही लगाना प्राइमर। जेकर तुहानू नहीं पता तुहाडी स्किन केड़ी है तो मैं जरूर है जिहड़ी वीडियो शायद बना के हाँ चैनल पर पाई हुई अपलोड की है, तुसी देख सकते हो स्किन नू पहचान सकते हो तुहाडी स्किन केड़ी है। आईब्रोज़ मैं पहला ही फिल कर लिया ने। उस तो बाद हुण आपां इह फाउंडेशन लैता है मेबलीन दा, तुसी अपनी स्किन दे शेड दे नाल मैच करदा फाउंडेशन लै लेना जी। तो ब्रश की मदद ना इस तरह फाउंडेशन नू फेस ते कर लांगे सैट। फाउंडेशन चंगी तरह सैट हो गया फेस पे, तो उस तो बाद हुण आपां चाहिए एक कंसीलर, मेबलीन फिटमी कंसीलर है, यही मैं काफ़ी टाइम तो यूज़ कर रही हूँ, बस ये खत्म होगा तो नवा लैके आऊँगी। तो उस तो बाद देखो कंसीलर इस तरह तुसीं लगा लेना है, तो आप जिहड़े जिहड़े एरिया हाईलाइट करना या डार्क स्पॉट है जिहड़े अपने छुपाने होंगे आप कंसीलर आप यूज़ कर लेंगे माउथ के आस पास। जेकर तुहानू लगता तुहाडे स्किन है जिहड़ी थोड़ी जी दाग धब्बे है स्किन पर, तो उत्थे उत्थे यूज़ कर लेना कंसीलर। तो ब्यूटी ब्लेंडर की मदद ना टैप टैप करते हुए कंसीलर कर लेना सैट। कंसीलर हो गया जी सैट। उस तो बाद लैकमी का लूज पाउडर लैता है, मैं कोई भी लूज पाउडर लै सकते हो जो यूज़ करते हो। सो इस तरह आप स्पंज की मदद ना लगावे लूज पाउडर, ये नाले तो जो अपना कंसीलर वो सैट हो जाता है। सो इनू है जो कहें बेकिंग स्टैप हों मेकअप के, जिथे जिथे मैं लगा रही हूँ इस तरह तुम फेस पर लगा लेना। तो उस तो बाद आई मेकअप भी करा ना, तो फिर फॉल आउट होगा ना एक्स्ट्रा, तो वो फिर आपको सही रहा है। तो इस तरह आप लूज पाउडर लगा लेने। सो आईज़ के कंसीलर लगा लेना तो इस तरह, या तो फिंगर की मदद ना या ब्यूटी ब्लेंडर की मदद ना सैट कर लेना। सो ये मेकअप वधिया हो जाता। सो इतें हूँ मैं ना पाउडर की मदद ना सैट नहीं किया कंसीलर। उस तो बाद स्विस ब्यूटी की पैलेट है जिड़ी कि थानू 200 रुपए की, 210 रुपए की, कई बार तुहानू होलसेल प्राइस 190 रुपए की भी मिल जाती है। काफ़ी ज़्यादा शेड्स ये मिल जाती है, अलग अलग पैलेट मिल जाती है। उस तो बाद आप ब्लेंडिंग ब्रश लेता है, ऑरेंज कलर का आई शैडो लेता है। सिर्फ ये दो आई शैडो यूज़ करा क्योंकि सौखा जहा मेकअप थोड़े न शेयर कर रहे हैं। सो उधर ना टाइम सेगा जो शाम का सगा मेरा, शाम जी 4:30-5 टाइम लगे वीडियो बना, सूरज काफ़ी ज़्यादा सामने विखाई दे रही थी रोशनी, उस करके वीडियो है जी प्रॉपर नहीं बन रही थी। सो आई मेकअप मैं कर लिया, मैं तुम्हें इस अख्त मेकअप जरा करके दिखाई है। एक तो ना मक्खी बहुत परेशान कर रही थी मैनू, तो इस तरह तुम्हें चंगी तरह ब्लेंड कर लेना अख तो उही कलर। उस तो बाद देखो आप वॉटर लाइन के नीचे ब्यूटी सॉरी ब्लेंडिंग ब्रश की मदद ना आप चंगी तरह जरा सैट कर लेंगे इस तरह ही कलर न। इस अखते भी मैं इस तरह मेकअप किया, दोनों अखा जो मेकअप हो गया तो एक ऑफी जहा कलर है ब्राउन जहा कलर, यही आप एक अलग ब्रश से भी लै सकते हो या फिर तुम इस सेम ब्रश से भी लै सकते हो। तो इस तरह ना भी आप क्रीज के हाफ तक ही ब्लेंड करा जी अपनी आउटर वी कॉर्नर है ना आई का, तो उतों ब्लेंड करते हुए तो हाफ क्रीज तक ब्लेंड करा भी, यानी कि सारी आई तो आप ब्लेंड नहीं करना ये कलर न, तो हल्का जहा स्मोकी लुक देवे यही कॉफी कलर जहाँ नीचे वाली जी वॉटर लाइन है उससे भी आप ड्रॉ कर लिया ये कलर। उस तो बाद मेबलीन का हाईलाइटर लै लिया, इस हाईलाइटर इस तरह जिस तरह मैं लगा रही हूँ। सो इस तरह अप्लाई करना तुसी जिहड़ी अपनी वॉटर लाइन है उदे नीचे हाफ तक है जिहड़ा फ्रंट तो अप्लाई करना है, ब्राउ बोन हाईलाइट करना है। तो उस तो बाद इनर कॉर्नर जिहड़े आईज से उत्थे भी थोड़ा जिहा हाईलाइटर ज़्यादा लगाना इस लुक दे विच, इस तरह आप हाईलाइटर लगा लिया। उस तो बाद हुण आप जिहड़ा एक्सट्रा लूज पाउडर सीगा उसनू आप एक
ਸਾਫ਼ ਅਤੇ ਕਲੀਨ ਬ੍ਰਸ਼ ਦੀ ਮਦਦ ਨਾਲ ਝਾੜ ਦਿਆਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਆਈਲਾਈਨਰ ਲਗਾਵਾਂਗੇ ਜੋ ਕਿ ਮੈਂ ਔਫ ਕੈਮਰਾ ਹੀ ਲਗਾਉਣੀ ਹੁੰਦੀ ਹਾਂ, ਮੈਨੂੰ ਥੋੜ੍ਹਾ ਔਖਾ ਹੋ ਜਾਂਦਾ ਲਗਾਉਣਾ। ਸੋ ਛੋਟੀ ਛੋਟੀਆਂ ਆਪਾਂ ਵਿੰਗ ਜਿਹੜੀਆਂ ਬਣਾਈਆਂ ਨੇ, ਵਿੰਗਡ ਆਈਲਾਈਨਰ ਲਗਾਇਆ, ਤੁਹਾਨੂੰ ਜਿਸ ਤਰ੍ਹਾਂ ਵੀ ਵਧੀਆ ਲੱਗਦਾ ਆਈਲਾਈਨਰ ਲਗਾ ਸਕਦੇ ਹੋ। ਸੋ ਉਸ ਤੋਂ ਬਾਅਦ ਮਸਕਾਰੇ ਦਾ ਯੂਜ਼ ਕਰਾਂਗੇ ਜੋ ਕਿ ਸਭ ਤੋਂ ਜ਼ਰੂਰੀ ਸਟੈਪ ਹੈ ਇਸ ਮੇਕਅਪ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਈ ਲੋਕਾਂ ਨੂੰ ਕੀ ਹੁੰਦਾ ਕਿ ਆਈਲੈਸ਼ਿਜ਼ ਲਗਾਉਣੀਆਂ ਪਸੰਦ ਨਹੀਂ ਹੁੰਦੀਆਂ ਜਾਂ ਕੰਫਰਟੇਬਲ ਨਹੀਂ ਲੱਗਦਾ। ਵੈਸੇ ਤਾਂ ਆਈਲੈਸ਼ਿਜ਼ ਸਾਰੇ ਲਗਾਉਂਦੇ ਆ, ਬਹੁਤ ਵਧੀਆ ਵਧੀਆ ਆਈਲੈਸ਼ਿਜ਼ ਤੁਹਾਨੂੰ ਮਾਰਕੀਟ ਦੇ ਵਿੱਚ ਮਿਲ ਜਾਂਦੀਆਂ, ਲਗਾ ਸਕਦੇ ਹੋ। ਸੌਖੀਆਂ ਵੀ ਬਹੁਤ ਹੁੰਦੀਆਂ, ਇੱਕ ਵਾਰੀ ਲਗਾ ਲਉਂਗੇ ਨਾ ਫਿਰ ਬਾਅਦ ਵਿੱਚ ਤੁਹਾਨੂੰ ਵਧੀਆ ਵੀ ਲਗਾਉਣੀਆਂ ਜਿਹੜੀਆਂ ਸਿੱਖ ਜਾਓਗੇ। ਸੋ ਮੈਂ ਇੱਕ ਸੈਪਰੇਟ ਵੀਡੀਓ ਬਣਾ ਕੇ ਚੈਨਲ 'ਤੇ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਆਈਲੈਸ਼ਿਜ਼ ਬਾਰੇ। ਅਤੇ ਹੁਣ ਕੀ ਕਰਾਂਗੇ ਆਪਾਂ ਵੀ ਇੱਕ ਜਿਹੜੀ ਕੋਟਿੰਗ ਹੈ ਆਪਾਂ ਮਸਕਾਰੇ ਦੀ ਲਗਾ ਲਈਏ ਜਿਸ ਤਰ੍ਹਾਂ ਮੈਂ ਲਗਾਈ, ਉਸ ਤੋਂ ਬਾਅਦ ਸੈਕਿੰਡ ਕੋਟਿੰਗ ਲਗਾਵਾਂਗੇ ਮਸਕਾਰੇ ਦੀ। ਸੋ ਇਹਦੇ ਨਾਲ ਆਪਣੀ ਜਿਹੜੀ ਲੈਸ਼ਿਜ਼ ਹੈ, ਓਰੀਜਨਲ ਲੈਸ਼ਿਜ਼ ਨੇ ਆਪਣੀਆਂ, ਉਹ ਕਾਫੀ ਜ਼ਿਆਦਾ ਲੌਂਗ ਲੱਗਣਗੀਆਂ, ਸੋਹਣੀਆਂ ਲੱਗਣਗੀਆਂ ਅਤੇ ਬਹੁਤ ਹੀ ਵਧੀਆ ਜਿਹੀਆਂ ਬਣ ਜਾਣਗੀਆਂ। ਇਹ ਨਹੀਂ ਲੱਗੂਗਾ ਵੀ ਆਪਾਂ ਦੇਖੋ ਕਿੰਨਾ ਜ਼ਿਆਦਾ ਡਿਫਰੈਂਸ ਆ ਦੋਨੋਂ ਅੱਖਾਂ ਦੇ ਵਿੱਚ। ਇੱਧਰਲੀ ਅੱਖ 'ਤੇ ਆਪਾਂ ਮਸਕਾਰੇ ਦਾ ਯੂਜ਼ ਕਰ ਲਿਆ, ਉੱਧਰ ਨਹੀਂ ਕੀਤਾ ਤਾਂ ਕਿੰਨਾ ਜ਼ਿਆਦਾ ਡਿਫਰੈਂਸ ਹੈ। ਉਸ ਤੋਂ ਬਾਅਦ ਜਿਹੜੇ ਲੋਅਰ ਲੈਸ਼ਿਜ਼ ਨੇ ਉਹਨਾਂ 'ਤੇ ਵੀ ਮਸਕਾਰਾ ਅਪਲਾਈ ਕਰਨਾ, ਬਟ ਕੀ ਹੈ ਕਿ ਧਿਆਨ ਨਾਲ ਹੌਲੀ ਹੌਲੀ ਹਲਕੀ ਹਲਕੀ ਮਸਕਾਰੇ ਦਾ ਯੂਜ਼ ਕਰਨਾ ਵੀ ਆਪਣਾ ਸਾਰਾ ਮੇਕਅਪ ਨਾ ਖਰਾਬ ਹੋ ਜੇ, ਅਤੇ ਮਤਲਬ ਨੀਚੇ ਥੋੜ੍ਹਾ ਜਿਹਾ ਐਕਸਟਰਾ ਮਸਕਾਰਾ ਲੱਗ ਜਾਂਦਾ ਨਾ ਫਿਰ ਉਹ ਸਾਰਾ ਮੇਕਅਪ ਖਰਾਬ ਹੋ ਜਾਂਦਾ। ਸੋ ਹਲਕੇ ਹਲਕੇ ਹੱਥਾਂ ਨਾਲ ਥੋੜ੍ਹਾ ਟਾਈਮ ਲਗਾ ਕੇ ਮੇਕਅਪ ਕਰਿਆ ਕਰੋ, ਆਈ ਮੇਕਅਪ ਜਦੋਂ ਕਰਦੇ ਹੁੰਦੇ ਹੋ। ਉਸ ਤੋਂ ਬਾਅਦ ਇਹ ਆ ਗਈ ਮੇਰੀ ਪੈਲਟ ਜੋ ਕਿ ਵਿਚਾਰੀ ਦੇ ਵਿੱਚ ਕੰਟੋਰ ਪਾਊਡਰ ਹੈ ਜਿਹੜਾ ਬਿਲਕੁਲ ਖਤਮ ਹੋਣ ਵਾਲਾ। ਮੈਂ ਮਾਰਕੀਟ ਜਾਊਂਗੀ ਪਤਾ ਨਹੀਂ ਕਦੋਂ, ਤਾਂ ਪਰਚੇਸ ਕਰਕੇ ਲਿਆਉਂਗੀ ਨਵੀਂ ਪੈਲਟ। ਸੋ ਇਸ ਲੁੱਕ ਦੇ ਵਿੱਚ ਆਪਾਂ ਜਿਹੜਾ ਕੰਟੋਰ ਪਾਊਡਰ ਹੈ, ਕੰਟੋਰਿੰਗ ਕੀਤੀ ਉਹ ਭਰ ਭਰ ਕੇ ਕੀਤੀ ਹੈ, ਅਤੇ ਗੱਲਾਂ 'ਤੇ ਕੰਟੋਰਿੰਗ ਕਰ ਲਈ ਹੈ। ਮੈਂ ਉਸ ਤੋਂ ਬਾਅਦ ਪੂਰੇ ਫੇਸ 'ਤੇ ਕੰਟੋਰਿੰਗ ਕਰਾਂਗੇ ਅਤੇ ਨੋਜ਼ ਦੀ ਕੰਟੋਰਿੰਗ ਕਰਾਂਗੇ ਆਪਾਂ। ਦੀ ਕੰਟੋਰਿੰਗ ਕਰ ਲਈ ਆਪਾਂ, ਬਲੈਂਡ ਕਰ ਲਿਆ, ਅਤੇ ਹੁਣ ਆਪਾਂ ਬਲੱਸ਼ ਦਾ ਯੂਜ਼ ਕਰਾਂਗੇ। ਬਲੱਸ਼ ਵੀ ਅੱਜ ਮੈਂ ਅਲੱਗ ਤਰੀਕੇ ਨਾਲ ਲਗਾ ਰਹੀ ਹਾਂ, ਪਹਿਲਾਂ ਮੈਂ ਜ਼ਿਆਦਾ ਗੱਲਾਂ 'ਤੇ ਲਗਾਉਣੀ ਹੁੰਦੀ ਹਾਂ ਬਲੱਸ਼, ਹੁਣ ਮੈਂ ਉੱਪਰ ਵੱਲ ਨੂੰ ਕਰਕੇ ਜਿਹੜੀ ਬਲੱਸ਼ ਲਗਾਈ ਹੈ ਇਸ ਲੁੱਕ ਦੇ ਵਿੱਚ। ਅਤੇ ਬਲੱਸ਼ ਲਗਾਉਣ ਤੋਂ ਬਾਅਦ ਬਲੱਸ਼ ਅਤੇ ਕੰਟੋਰ ਹੈ ਜਿਹੜਾ, ਉਹਨਾਂ ਦੋਨਾਂ ਨੂੰ ਮਿਕਸ ਕਰ ਲੈਣਾ ਵੀ ਉਹ ਅਲੱਗ ਅਲੱਗ ਨਾ ਲੱਗਣ। ਉਸ ਤੋਂ ਬਾਅਦ ਹਾਈਲਾਈਟਰ ਦੀ ਵਾਰੀ ਆ ਗਈ ਜੀ, ਅਤੇ ਹਾਈਲਾਈਟਰ ਵੀ ਆਪਾਂ ਫਿੰਗਰ ਦੀ ਮਦਦ ਨਾਲ ਅਪਲਾਈ ਕਰਾਂਗੇ ਜੋ ਕਿ ਬਿਲਕੁਲ ਨੈਚੁਰਲ ਲੱਗੂਗਾ। ਜੇਕਰ ਹਾਈਲਾਈਟਰ ਵਧੀਆ ਹੁੰਦਾ ਨਾ ਤਾਂ ਆਪਾਂ ਫਿੰਗਰ ਦੀ ਮਦਦ ਨਾਲ ਵੀ ਲਗਾ ਸਕਦੇ ਹੁੰਦੇ ਹਾਂ, ਤੁਹਾਡੇ ਕੋਲ ਬ੍ਰੱਸ਼ ਹੈ ਨਹੀਂ, ਦੇਖੋ ਇਸ ਤਰ੍ਹਾਂ ਬਿਲਕੁਲ ਨੈਚੁਰਲ ਲੁੱਕ ਆਉਂਦੀ ਹੈ। ਇਸ ਜਗ੍ਹਾ 'ਤੇ ਹਾਈਲਾਈਟਰ ਦਾ ਤੁਸੀਂ ਕਰਨਾ ਯੂਜ਼, ਅਤੇ ਫੋਰਹੈਡ 'ਤੇ, ਨੋਜ਼ 'ਤੇ ਤਾਂ ਸਭ ਤੋਂ ਜ਼ਰੂਰੀ ਹੁੰਦਾ ਹੈ, ਅਤੇ ਲਿਪਸ 'ਤੇ, ਇਸ ਤਰ੍ਹਾਂ ਜਿੱਥੇ ਜਿੱਥੇ ਮੈਂ ਹਾਈਲਾਈਟਰ ਯੂਜ਼ ਕਰ ਰਹੀ ਹਾਂ ਤੁਸੀਂ ਲਗਾ ਲੈਣਾ। ਅਤੇ ਜਿਹੜੀ ਆਈਬ੍ਰੋਜ਼ ਨੇ ਤੁਹਾਡੀਆਂ ਉਹਦੇ ਉੱਪਰ ਵੀ ਥੋੜ੍ਹਾ ਥੋੜ੍ਹਾ ਹਾਈਲਾਈਟਰ ਦਾ ਯੂਜ਼ ਕਰ ਸਕਦੇ ਹੋ, ਜੇ ਫਿੰਗਰ ਦੀ ਮਦਦ ਨਾਲ ਜਾਂ ਤੁਸੀਂ ਬ੍ਰੱਸ਼ ਦੀ ਮਦਦ ਨਾਲ। ਭਾਵ ਨੂੰ ਯੂਜ਼ ਕਰਕੇ ਲਿਪਸ ਨੂੰ ਕਰ ਲਿਆ ਕਲੀਨ, ਅਤੇ ਕਿਉਂਕਿ ਫਾਊਂਡੇਸ਼ਨ ਵਗੈਰਾ ਲੱਗ ਜਾਂਦਾ। ਉਸ ਤੋਂ ਬਾਅਦ ਇਹ ਹੈਗੀ ਹੈ ਫੇਸਿਸ ਕਨੇਡਾ ਦੀ ਲਿਪਸਟਿਕ, ਜੋ ਕਿ ਮੇਰਾ ਫੇਵਰੇਟ ਲਿਪਸਟਿਕ ਬਣ ਚੁੱਕੀ ਹੈ, ਅਤੇ ਇਹਦੀ ਜਿਹੜੀ ਸ਼ੇਡ ਹੈ ਬਹੁਤ ਹੀ ਵਧੀਆ ਸਾਰੇ ਸੂਟਾਂ ਨਾਲ ਸੋਹਣੀ ਲੱਗਦੀ ਹੈ। ਜਿਹੜਾ ਮੈਂ ਸੂਟ ਇਸ ਲੁੱਕ ਦੇ ਵਿੱਚ ਕੈਰੀ ਕਰੂੰਗੀ ਪਿੰਕ ਕਲਰ ਦਾ, ਉਹਦੇ ਨਾਲ ਬਹੁਤ ਸੋਹਣੀ ਲੱਗਦੀ ਹੈ। ਵੈਸੇ ਤਾਂ ਪਿੰਕ ਸੂਟ ਦੇ ਨਾਲ ਪਿੰਕ ਲਿਪਸਟਿਕ ਲਗਾ ਸਕਦੇ ਹੋ, ਜੇਕਰ ਤੁਹਾਨੂੰ ਨਹੀਂ ਪਤਾ ਵੀ ਕਿਹੜੇ ਸੂਟ ਦੇ ਨਾਲ ਕਿਹੜੀ ਲਿਪਸਟਿਕ ਲਗਾਈ ਹੈ, ਤਾਂ ਮੈਂ ਆਪਣੇ ਚੈਨਲ 'ਤੇ ਉਹ ਵੀ ਵੀਡੀਓ ਅਪਲੋਡ ਕੀਤੀ ਹੋਈ ਆ। ਤੁਸੀਂ ਚੈਨਲ 'ਤੇ ਜਾ ਕੇ ਜਦੋਂ ਪੁਰਾਣੀਆਂ ਵੀਡੀਓਜ਼ ਚੈੱਕ ਕਰੋਗੇ ਨਾ ਤੁਹਾਨੂੰ ਮਿਲ ਜੂਗੀ ਥੰਬਨੇਲ, ਤੋਂ ਤੁਹਾਨੂੰ ਪਤਾ ਲੱਗ ਜੂਗਾ। ਅਤੇ ਉਹ ਮੈਂ ਸਾਰੇ ਸੂਟਾਂ ਦੇ ਨਾਲ ਤੁਹਾਨੂੰ ਦੱਸਿਆ ਵੀ ਕਿਸ ਸੂਟ ਦੇ ਨਾਲ ਕਿਹੜੀ ਲਿਪਸਟਿਕ, ਡਾਰਕ ਦੇ ਨਾਲ ਕਿਹੜੀ, ਲਾਈਟ ਦੇ ਨਾਲ ਕਿਹੜੀ, ਜਾਂ ਬਲੈਕ ਵਾਈਟ, ਸਾਰੇ ਤੁਹਾਨੂੰ ਡਿਟੇਲਸ ਦੱਸੀ ਹੈ ਵੀਡੀਓ, ਤੁਸੀਂ ਜ਼ਰੂਰ ਦੇਖਿਓ ਉਸ ਵੀਡੀਓ ਨੂੰ। ਅਤੇ ਉਸ ਵੱਲ ਲਿਪਸਟਿਕ ਦਾ ਯੂਜ਼ ਕਰ ਲਿਆ ਜੀ, ਆਪਾਂ ਸਾਰਾ ਮੇਕਅਪ ਆਪਣਾ ਆਲ ਓਵਰ ਹੋ ਚੁੱਕਿਆ। ਅਤੇ ਹੁਣ ਆਪਾਂ ਹੇਅਰ ਸਟਾਈਲ ਵੀ ਚੇਂਜ ਕਰਾਂਗੇ, ਜੇਕਰ ਇਸ ਤਰ੍ਹਾਂ ਰੱਖਣਾ ਇਸ ਤਰ੍ਹਾਂ ਵੀ ਸੋਹਣਾ ਲੱਗਦਾ। ਦੇਖੋ ਬਿਲਕੁਲ ਨੈਚੁਰਲ ਮੇਕਅਪ ਹੋਇਆ, ਜ਼ਿਆਦਾ ਟਾਈਮ ਨਹੀਂ ਲੱਗਿਆ, ਬਹੁਤ ਜ਼ਿਆਦਾ ਸੋਹਣਾ ਮੇਕਅਪ ਹੋਇਆ। ਅਤੇ ਇਸ ਤਰ੍ਹਾਂ ਮੈਂ ਹੇਅਰ ਸਟਾਈਲ ਬਣਾ ਲਿਆ, ਅਤੇ ਮੈਂ ਹੇਅਰ ਸਟਾਈਲ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਨਾ ਫਰੰਟ ਤੋਂ ਬਣਾ ਕੇ ਅਤੇ ਵਾਲਾਂ ਨੂੰ ਥੋੜ੍ਹਾ ਜਿਹਾ ਫਰੰਟ 'ਤੇ ਸੈੱਟ ਲਿਆ ਸੀਗਾ। ਅਤੇ ਜੇ ਤੁਸੀਂ ਚਾਹੋ ਤਾਂ ਓਪਨ ਰੱਖ ਸਕਦੇ ਹੋ, ਵਾਲ ਕਰਲ ਵੀ ਕਰ ਸਕਦੇ ਹੋ, ਹੇਅਰ ਸਟਾਈਲ ਤੁਸੀਂ ਆਪਣੀ ਮਰਜ਼ੀ ਦਾ ਬਣਾ ਸਕਦੇ ਹੋ। ਨੈਕਸਟ ਵੀਡੀਓ ਦੇ ਨਾਲ ਮਿਲਾਂਗੇ ਜੀ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਅਤੇ ਬਾਏ ਬਾਏ।